ਜਿਹੜੀ ਸਾਨੂੰ ਆਫਰ ਆਈ ਉਹ ਰਿਜੈਕਟ ਕਰ ਦਿੱਤੀ ਤੇ ਸਾਰੇ ਉਹਦੇ ਤੇ ਚਰਚਾ ਕਰਕੇ ਅਸੀਂ ਆਪਣੀ ਜਿਹੜੀ ਹੈਗੀ ਹੈ ਰਣਨੀਤੀ ਉਹ ਕਰੀ ਹੈ। ਅੱਜ ਸਵੇਰੇ ਵੀ ਪੁਲਿਸ ਅਧਿਕਾਰੀਆਂ ਨਾਲ ਮੀਟਿੰਗ ਹੋਈ, ਅਸੀਂ ਉਹਨਾਂ ਨੂੰ ਸਾਫ਼ ਕਹਿ ਦਿੱਤਾ ਵੀ ਅਸੀਂ ਜਿਹੜੀ ਕਿਸਾਨ ਪਰੇਡ ਹੈ ਉਹ ਰਿੰਗ ਰੋਡ ਦੇ ਉੱਤੇ ਅਸੀਂ ਕਰਾਂਗੇ, ਜੇ ਸਾਨੂੰ ਪੁਲਿਸ ਔਰ ਐਡਮਿਨਿਸਟ੍ਰੇਸ਼ਨ ਸਾਡਾ ਸਾਥ ਦੇਗੀ ਇਸ ਕੰਮ ਵਿੱਚ। ਇਹ ਦੁਨੀਆ ਦੀ ਯੂਨੀਕ ਤੇ ਇਤਿਹਾਸਕ ਪਰੇਡ ਹੋਏਗੀ ਕਿਉਂਕਿ ਕਿਤੇ ਇੱਦਾਂ ਦੀ ਪਰੇਡ ਹੋਈ ਨਹੀਂ, ਤੇ ਜੇ ਅਸੀਂ ਆਪਣੇ ਦੇਸ਼ ਨੂੰ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਕਹਿੰਦੇ ਹਾਂ, ਉਸ ਡੈਮੋਕ੍ਰੇਸੀ ਦਾ ਸਭ ਤੋਂ ਵੱਡਾ ਹਿੱਸਾ ਕਿਸਾਨ ਵਰਗ ਉਹ ਆਪਣਾ ਗਣਤੰਤਰ ਮਨਾਉਣਾ ਚਾਹੁੰਦਾ ਹੈ, ਇੱਕ ਵੱਖਰੀ ਕਿਸਮ ਦਾ ਇਹ ਇਤਿਹਾਸਕ ਕਦਮ ਹੋਏਗਾ। ਅਸੀਂ ਉਹਨਾਂ ਨੂੰ ਕਿਹਾ ਵੀ ਇਹ ਇਤਿਹਾਸਕ ਦਿਨ ਹੋਏਗਾ ਜਿਹਦੇ ਤੇ ਦੇਸ਼ ਮੁੜ ਕੇ ਮਾਣ ਕਰੇਗਾ, ਸਾਨੂੰ ਇਹਦੇ 'ਚ ਸਾਥ ਦਿਓ, ਅਸੀਂ ਵਾਇਲੈਂਟ ਬਿਲਕੁਲ ਨਹੀਂ ਹੋਵਾਂਗੇ। ਹਾਂ ਇਹ ਵੀ ਨਾਲ ਕਹਿ ਦਿੱਤਾ ਵੀ ਜੇ ਵਾਇਲੈਂਸ ਆਏਗਾ ਇਹਦਾ ਮਤਲਬ ਹੈ ਸਰਕਾਰ ਦਾ ਹੱਥ ਪਿੱਛੇ ਹੋਏਗਾ, ਹੋਰ ਸਾਡੇ ਵੱਲੋਂ ਕੋਈ ਵਾਇਲੈਂਸ ਨਹੀਂ ਆਏਗਾ। ਇੱਕ ਤਾਂ ਇਹ, ਦੂਸਰੀ ਗੱਲ ਅਸੀਂ ਆਪਣੀਆਂ 26 ਦੀਆਂ ਤਿਆਰੀਆਂ ਪੂਰੀਆਂ ਕਰ ਲਈਆਂ ਨੇ।